जिन्नी मर्जी है तेज दौड़ाओ गड्डी लीहां वल भी जरा ध्यान होवे। जिन्नी मर्जी है तेज दौड़ाओ गड्डी लीहां वल भी जरा ध्यान होवे। अखां मीट के करो ना रीस एवें सारे पक्खां दा सही ज्ञान होवे तां ही टौर किरपान दी रह सकदी। जेकर मेच दी नाल म्यान होवे हर थां लोड़ है ठोस इरादियां दी ते भावें निम्रता परी जुबान होवे। हर थां लोड़ है ठोस इरादियां दी भावें निम्रता परी जुबान होवे। इन्हां लाइनां नाल मैं हाजिर हाँ जी जगतार सिंह जग्गी। सब तो पहला जस पंजाबी देखने वाले ते पंजाबी मां बोली नूं प्यार करने वाले प्यारे प्यारे पंजाबियों नूं मेरे वालों हमेशा ही तरह बहुत प्यार भरी सत श्री अकाल नमस्कार अदाब सलाम हैलो हाय ते नाल नाल बहुत बहुत निघा स्वागत अज दे इस लाइव शो दे विच। शुक्रवार का प्रोग्राम रिकॉर्डड सी कारण तुहानू पता ही है कि शनिवार नू असी इत्थे एक इयों कह लो भी बहुत वधिया उपराला करन दी कोशिश कीती सी और जिहदे च असी कामयाब भी रहे। शनिवार लंघे शनिवार इत्थे असी मिस एंड मिसिज पंजाबन USA 2021 की जिहड़ी आ मीट एंड ग्रीट कह लो ऑडिशन कह लो मेला गेला कह लो रौनक मेला कह लो शुगल मेला कह लो कुछ कह लो वो रख्या सीगा ते साडी उम्मीद तो किते वध इत्थे इकट्ठ होया और एंट्रीज आईया ने लड़कियां दीआं खास तौर ते लेडीज़ दे विच बहुत वड्डा उत्साह देखिया गया मिसज पंजाबन दे विच। ते इहदे च मिस पंजाबन जिहड़ी हैगी है उहदी उम्र मेरे ख्याल हैगी है जी 18 to 35 साल ते मिसज पंजाबन मिस पंजाबन दी 18 to 35 साल ते मिसज पंजाबन दी हैगी है जी 64 साल तक दी उम्र जिन्हां विआह होया। ते उदू बारे गे ग्रेस ऑफ पंजाब एक इन्हां ने रख्या हैगा किमी वर्मा हुणां ने जिहदे विच 64 साल तो उपर दीआं लेडीज़ जिहड़ियां बजुर्ग ने ग्रेस ऑफ पंजाब दादियां नानियां वह भी भाग लै सकदियां। सो हर तरह के इत्थे साढ़े जिहड़े आए सीगे पार्टीसपेट करन वाले भी ते नाल दी नाल साढ़े दोस्त मित्र बहुत आए सब ने आके साडा हौसला वधाया सब का बहुत बहुत धन्यवाद करते हैं। लैथरॉप के मेयर सोनी धालीवाल साहब वो भी इत्थे आए स्पैशल उचेचे तौर पर बेस्ट विशेज देन ते नाल दी नाल असीं बहुत धन्यवाद कर रहे। साढ़े नाल चर्च जिहड़ी हैगी आ उन्होंने अपनी चर्च तो दिन खोलती AC उसी लगे सी कुर्सियां करसियां वधिया डठियां सी कि जिन्हां ने चाह पानी पी के बैठना पकौड़े पकौड़े खा के वेट करनी है तो उत्थे आराम नाल बैठ के कर सकते हैं। सो सब का बहुत बहुत धन्यवाद करते हैं। अगली मीट एंड ग्रीट जी है जल्दी तुम दसेंगे कितने होनी है तो कदों होनी है। सो तुहाड़ा सब का बहुत धन्यवाद। हुण असी लगभग 16 अक्तूबर में यह है लगभग नहीं 16 अक्तूबर में है जिहड़ा हुण मिस एंड मिसेज पंजाबन USA LA दे विच ते हुण लगभग 2 महीने 2.5 महीने जिहड़े हैगे ने वधिया बिजी होणगे अलग अलग शहरां दे विच तुहानू सारयां नू मिलण गिण आवांगे ते गलबात जिहड़ी उह करांगे। बाकी पंजाब की गल कर लीए तो पंजाब दे विच तां काफ़ी उही वधिया रौनक मेला पंजाब दे विच भी लगा है उत्थे भी समझो तीआं वाला माहौल आ। पार्टियां दे विच सिद्धू साहब ने की चार जिहड़े बनाए ने कार्यकारी प्रधान उन्हां नाल मीटिंग की है तो उदू बाद मीडिया वाले ने जो पुछया तो मूँह से उंगल ही रख दें ना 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 गुरु ने जो बोलना सी बोलता हुण गुरु कम करेगा। चलो चंगी गल है। तो बाकी जिहड़ियां पार्टियां उन्हां दा भी आपां नूं पता वी की हल हो रहा की नहीं हो रहा सब आप अपनी ढा भन जिहड़ी करन ते लगे आ कोई इधरों पट के उधर ला रहा तो कोई उधरों पट के इधर ला रहा तो आपो अपनियां सारियां गल्लां बातां जिहड़ियां उहदे विच टोटल राजनीति जिहड़ी आ उलझी हुई नज़र आउंदी है। बाकी किहदे हक च की हुंदा ये आने वाला समा दसेगा। हुण असीं गल करिए अज्ज दे प्रोग्राम की। सोमवार का प्रोग्राम उचेचे तौर पर साडे दर्शकों वास्ते हुंदा जी खास तौर पर अज जिहड़ी बॉल आ तुहाडे हाथ च हुंदी है तुहाडे हिसाब नाल प्रोग्राम चलदा है ते बाकी दिन मैं कोई ना कोई विशा रख के जिवें प्रोग्राम करदा हुंदा ते अज नाल नाल मैं जिहड़ा एक रखदा हुंदा थोड़ा जिहा कि किसी ना किसी महान हस्ती नूं याद करीदा एक तो उन्होंने याद कर लीदा उन्हां बारे गल्लां बातां हो जांदियां ते नाल दी नाल सब तो चंगी गल ये हुंदी है कि गीत संगीत जिहड़ा साडे रूह की खुराक हैगी आ वह भी तुहाडे नाल सांझा कर लीदा है। अज की गल करिए अज मैं गल तो करनी हैगी महेंद्र कपूर साहब की एक ऐसी हस्ती जिहड़ी जिन्हां दा जन्म पंजाब दे विच होया। पंजाब दे विच दी गल करिए अमृतसर की पवित्र धरती से इन्हां दा भी जन्म होया। मुहम्मद रफ़ी साहब की गल करिए उन्हों का जन्म भी अमृतसर साहब होया। उवें गल कर लिए असी बहुत सारी कला जिहड़ी हैगी बहुत सारिया धार्मिक शख्सियत कह लो चाहे बहुत सारिया एंटरटेनमेंट नाल संबंधित शख्सियत कह लो तो बहुत सारिया अजकल सैलीब्रिटी जिहड़े हैगे ने उन्हां दी भावें गल कर लिए ज़्यादातर काफ़ी सारे उन्हां चों अमृतसर के ही
बॉर्न हैं तो पूरी दुनिया के छाए हुए हैं। वैसे मैं जिक्र अज करना चाहता सी मुहम्मद रफ़ी साहब का, क्योंकि 31 जुलाई में उन्होंने बरसी आ रही है, ऊधम सिंह जी की बरसी आ रही, पर मैं कहा चलो अज महेंद्र कपूर साहब को असी नहीं मेरे ख्याल कदम याद किया, बहुत देर पहला न्यूयॉर्क जो सके उदों शायद एक बार इनका जिक्र किया। तो महेंद्र कपूर की गल करिए सारे जानते हैं, एक बुलंद आवाज़, बहुत खुली आवाज़, बहुत उच्ची आवाज़, बहुत लंबी रेंज, इस आवाज़ की रेंज का कोई हिसाब ही कोई नहीं। जिन्हों ने दर्शकों ने साडिया ने, मैं दिखाऊँगा भी गीत अजदा हमराज फिल्म का ना सर झुका के जियो, तो उस गीत दे विच भी जिहड़ी इन्हां ने लंबी हेक लाई आ, रेंज इन्हां दी आवाज़ की पता लगती है। सो महेंद्र कपूर साहब नूं अज नाल नाल याद करांगे ते नाल नाल उन्हां दे कुछ गीत जिहड़े आ उह तुहाडे नाल सांझे करन दी कोशिश करांगे। January 9, 1934 अमृतसर साहब इन्हां दा जन्म होया महेंद्र कपूर दा, पर छेती इह मुंबई चल गए सी, कहिंदे छोटे हुंदे ही उधर शिफ्ट हो गए सीगे। ते पर नाल नाल जे गायकी दी गल करिए तां गायकी इन्हां ने 1958 34 ते 44 ते 54 24 साल दी उम्र दे विच गायकी जिहड़ी आ दिल उत्थे बॉम्बे शुरू करती सीगी, ते शुरुआत इन्हां दी हिंदी फिल्मां तों ही होई सीगी। साढ़े दर्शक भली भांत जाणदे होणे आ वी शुरुआती दिनां विच जदों मुहम्मद महेंद्र कपूर साहब दे गाणे आए ने तो इन्हां दी आवाज़ दे विच्चों झलकदी सी मुहम्मद रफ़ी साहब की आवाज़, इउं लगदा सी वी उह मुहम्मद रफ़ी साहब की कॉपी कर रहे सी, और लगता ही नहीं वो कॉपी मुहम्मद रफ़ी दी ही कर रहे सी, क्योंकि वो बचपन तो ही कहिंदे मुहम्मद रफ़ी साहब के बहुत वड्डे फैन सीगे ते मुहम्मद रफ़ी साहब नूं ही फॉलो करदे सीगे। सो कुदरती गल है जिहड़े इत्थे असीं गल करिए जिहड़े अपने आप नूं बेशक अपने आप ही उन्होंने गुरु मन्निया होया, उन्होंने चाहे कोई कुलदीप माणक नूं पंजाबी दी गल कर लईए चाहे गुरदास मान दी गल कर लईए, जिन्हां ने गुरु मन्निया ते उन्हां दा प्रभाव कुदरती तौर पर आवाज़ जिहड़ी है उन्हां दी अपने गुरु जिन्हां नूं मानदे ने उन्हां दा हुंदा, ते महेंद्र कपूर ते वी इह ही सी। पर हौली हौली किसी ने समझाया वी भाई ऐं तां तेरा कम नहीं चलना, रफ़ी साहब तो उपर रफ़ी साहब की नकल कोई कर नहीं सकता, रफ़ी साहब तो उपर कोई की गाऊगा, भी तू अपनी आवाज़ दे विच गाउणा शुरू कर। शायद जिहड़े इन्हां दे उस्ताद सीगे पंडित हुसन लाल उन्हां कोलों सिख्या, पंडित जगन्नाथ बुआ उन्हां कोलों इन्हां ने बकायदा क्लासीकल दी संगीत दी सिख्या लई है, उस्ताद नियाज़ अहमद खान साहब कोलों भी इन्हां ने संगीत दी सिख्या लई है। सो शायद उन्हां ने समझाया हो भी भाई ऐ नकल करके नकल तुसीं जिन्नी वधिया मर्जी कर लो, असल जिहड़ा असल हुंदा है। तो उस तो बाद जिहड़े इन्हां दे गीत आए खास तौर पर हमराज फिल्म दे विच, तां उहदे विच इन्हां दी अपनी आवाज़ झलकदी सी। बाकी फिर पंजाबी फिल्मां दी गल करिए तो पंजाबी फिल्मां दे विच भी इन्हां दी अपनी आवाज़ जिहड़ी आ उह बुलंद आवाज़ उह सारी दिसदी है, सुणदी है, और दिलां नूं टुंबदी भी है। मैनू एक पक्ष होर महेंद्र कपूर जी का बहुत वधिया लगता, उहदी मैनू वीडियो नहीं मिली, मैं वीडियो सांझी करना चाहुंदा सी दर्शकां नूं, ऑडियो उहदियां बहुत पईआं ने, ऑडियो कली टी वी के उपर नहीं ठीक लगती। उन्होंने शिव कुमार बटालवी साहब के गाने बहुत गाए ने, उन्होंने आवाज़ जी है वह फिट हर एक पंजाबी कलाकार हो जाती सी, हर एक हिंदी कलाकार फिट हो जाती सी। पंजाबी फिल्मों की गल करिए अज याद करने की गल करिए असी तकरीबन दो महान हस्तियों याद करांगे अज, एक तो महेंद्र कपूर साहब को याद कर ही रहे हैं, तो नाल अज के गीतों के तीन गीत जिहड़े मैं कढ के लिए आया, दो गीत वह वरिंदर दे ने पंजाबी फिल्मों के, तो वह दो गीत जिहड़े वरिंदर दे ने इहदा मतलब नाल नाल असी वरिंदर नूं भी अज चेते करांगे। वरिंदर पंजाबी फिल्मों की वह हस्ती सीगी जिहने पंजाबी फिल्मों नूं एक नवा रूप दिता, नवा रंग दिता, और उस तो पहलां पंजाबी फिल्मों तो वह जिहड़ियां जट दा गंडासा तो वह सारियां चरी दे विच सारी फिल्म मुकांदे सीगे, वधिया म्यारी फिल्मां जिहड़ियां वरिंदर तो शुरू होईयां, तो उस तो बाद चलो बाद दे विच मनमोहन सिंह जी ते उन्होंने जी आयां तो काफ़ी वधिया शुरुआत की। वरिंदर की गल करिए वरिंदर द बहुत सारिया फिल्मों के महेंद्र कपूर साहब ने गाने गाए ने, और सब तो पहला 1958 के बहुत हाँ इस गीत दे विच तुसीं सुनोगे तो जमा ही इवें लगता कि रफ़ी साहब का गीत है, और लोग शर्तां भी ला देंदे सी मुहम्मद रफ़ी ने गाया ओके, फिर बाद दे विच पता लगता सी वी इह मुहम्मद रफ़ी ने नहीं गाया गाना, इह महेंद्र कपूर ने गाया। उसी आधा है चंद्रमा रात आदि
1958 ਦੇ ਵਿੱਚ ਇਹ ਗੀਤ ਆਇਆ ਸੀ ਉਹ ਜਮਾ ਮੁਹੰਮਦ ਰਫੀ ਸਾਹਿਬ ਦੀ ਆਵਾਜ਼ ਦੇ ਵਿੱਚ ਲੱਗਦਾ ਸੀ ਬਿਲਕੁਲ ਕਾਪੀ ਕੀਤੀ ਹੈ ਤੇ ਪਰ ਉਸ ਤੋਂ ਬਾਅਦ ਇਹਨਾਂ ਨੇ ਆਪਣੀ ਆਵਾਜ਼ ਗਾਈ ਬਹੁਤ ਸਾਰੇ ਪੰਜਾਬੀ ਗਾਣੇ ਵੀ ਗਾਏ ਹੈਗੇ ਆ ਇੱਕ ਵੱਖਰੀ ਤਰ੍ਹਾਂ ਦੀ ਹਸਤੀ ਸੀ ਕਿਸੇ ਨਾਲ ਕੋਈ ਕੰਟਰਾਵਰਸੀ ਕਿਸੇ ਨਾਲ ਬੋਲ ਕਬੋਲ ਇਸ ਤਰ੍ਹਾਂ ਦਾ ਕੋਈ ਬੜਾ ਕਦੇ ਸੁਣਨ ਨੂੰ ਇਹਨਾਂ ਨੂੰ ਇਹਨਾਂ ਨਹੀਂ ਮਿਲਿਆ ਜਿਵੇਂ ਅਸੀਂ ਰਫੀ ਸਾਹਿਬ ਬਾਰੇ ਹਮੇਸ਼ਾ ਗੱਲ ਕਰੀ ਦੀ ਵੀ ਉਹ ਇੱਕ ਬਹੁਤ ਜਿੱਥੇ ਏਡੇ ਵੱਡੇ ਗਾਇਕ ਸੀ ਮਹਾਨ ਉੱਥੇ ਇਨਸਾਨ ਵੀ ਉਸ ਤੋਂ ਬਹੁਤ ਵੱਡੇ ਸੀਗੇ ਅਤੇ ਰਫੀ ਸਾਹਿਬ ਦੀ ਗੱਲ ਚੱਲਦੀ ਤਾਂ ਇੱਕ ਡਿਊਟ ਸਿਰਫ ਇਹਨਾਂ ਨੇ ਇਕੱਠਿਆਂ ਨੇ ਗਾਇਆ ਮੁਹੰਮਦ ਰਫੀ ਸਾਹਿਬ ਆਦਮੀ ਫਿਲਮ ਦੇ ਵਿੱਚ ਇੱਕ ਗੀਤ ਗਾਇਆ ਸੀਗਾ ਉਹ ਦੋਹਾਂ ਇਕੱਠਿਆਂ ਨੇ ਦੋਹਾਂ ਦੀ ਆਵਾਜ਼ ਸੀਗੀ ਕਾਲਾਂ ਦਾ ਸਿਲਸਿਲਾ ਸ਼ੁਰੂ ਕਰਦੇ ਹਾਂ ਉਸ ਤੋਂ ਬਾਅਦ ਬਾਕੀ ਅਗਲੀ ਗੱਲ ਕਰਦੇ ਹਾਂ ਜੀ ਸਤਿ ਸ਼੍ਰੀ ਅਕਾਲ ਜੀ ਔਨੇਅਰ ਹੋ ਜੀ 510 ਏਰੀਆ ਕੋਡ ਹੈਲੋ ਜੀ ਸਤਿ ਸ਼੍ਰੀ ਅਕਾਲ ਜੀ ਜੀ ਸਤਿ ਸ਼੍ਰੀ ਅਕਾਲ ਜੀ ਤੁਸੀਂ ਔਨੇਅਰ ਹੋ ਜੀ 510 ਏਰੀਆ ਕੋਡ ਸਾਡਾ ਇੱਥੇ ਲੈਥਰੋਪ ਵੀ ਹੈਗਾ ਇੱਥੇ ਕੈਲੀਫੋਰਨੀਆ ਦੇ ਵਿੱਚ ਲੈਥਰੋਪ ਟ੍ਰੇਸੀ ਦੇ ਕੋਲ ਤੇ ਉਧਰੋਂ ਹੈਗਾ ਸਾਡਾ ਨਿਊਯਾਰਕ ਵੀ ਹੈ ਤੇ ਇੰਡੀਆ ਵੀ ਹੈ ਤੁਸੀਂ ਕਿੱਥੇ ਰਹਿੰਦੇ ਹੋ ਜੀ ਅਸੀਂ ਓਕਲੈਂਡ ਅੱਛਾ ਜੀ ਨੇੜੇ ਹੀ ਹੈ ਫਿਰ ਤੇ ਇੱਥੋਂ ਓਕਲੈਂਡ ਤਾਂ ਹਾਂਜੀ ਹਾਂਜੀ ਤੇ ਉਹ ਟਾਈਮ ਸਾਡੇ ਕੋਲ ਐਡਰੈਸ ਐਨ ਸੀ ਨਹੀਂ ਤਾਂ ਅਸੀਂ 24 ਤਰੀਕ ਨੂੰ ਪਹੁੰਚਣਾ ਸੀਗਾ ਉਹ ਅੱਛਾ ਐਡਰੈਸ ਮੇਰਾ ਫੋਨ ਕਰ ਲੈਂਦੇ ਮੈਂ ਤੁਹਾਨੂੰ ਫੋਨ ਤੇ ਦੱਸ ਦੇਣਾ ਜੀ ਚਲੋ ਹੁਣ ਅਗਲੀ ਵਾਰ ਸਹੀ ਜੀ ਜ਼ਰੂਰ ਦਰਸ਼ਨ ਦਿਓ ਬਹੁਤ ਵਧੀਆ ਲੱਗਦਾ ਸਾਨੂੰ ਰੌਣਕ ਮੇਲਾ ਸੀਗਾ ਜੀ ਇੱਥੇ ਪੂਰਾ ਬੋਲੀਆਂ ਗਿੱਧਾ ਗੁੱਧਾ ਸਭ ਚੱਲਦਾ ਸੀ ਨਾਲ ਤੇ ਨਾਲ ਸ਼ੂਟਿੰਗ ਕਰਦੇ ਸੀ ਅਸੀਂ ਜ਼ਰੂਰ ਜੀ ਬਹੁਤ ਮਿਹਰਬਾਨੀ ਆਸ਼ੀਰਵਾਦ ਤੁਹਾਡਾ ਤੇ ਜ਼ਰੂਰ ਗੇੜਾ ਮਾਰਿਓ ਬਹੁਤ ਮਿਹਰਬਾਨੀ ਭਾਈ ਖਾਲਸਾ ਭਾਈ ਫਤਿਹ ਜੀ ਹੈਲੋ ਜੀ ਸਤਿ ਸ਼੍ਰੀ ਅਕਾਲ ਜੀ ਹਾਂਜੀ ਜਗੀ ਸਤਿ ਸ਼੍ਰੀ ਅਕਾਲ ਕੀ ਹਾਲ ਹੈ ਸਤਿ ਸ਼੍ਰੀ ਅਕਾਲ ਜੀ ਵਧੀਆ ਜੀ ਜਤਿੰਦਰ ਜੀ ਦੂਸਰੀ ਚੀਜ਼ ਜਿਹੜੀ ਮੈਂ ਗੱਲ ਕਰਨਾ ਚਾਹੁੰਦਾ ਕਿ ਅੱਜ ਇਸ ਤਰ੍ਹਾਂ ਕਾਰਗਿਲ ਦਿਵਸ ਮਨਾ ਰਹੇ ਹੈ ਤੇ ਜਿਹੜੇ ਜਿਹੜੇ ਵੱਡੇ ਜਰਨੈਲ ਜਿਸ ਤਰ੍ਹਾਂ ਬਾਜਵਾ ਸਾਹਿਬ ਬ੍ਰਿਗੇਡੀਅਰ ਬਾਜਵਾ ਸਾਹਿਬ ਜਿਹਨਾਂ ਨੇ ਕਮਾਂਡ ਕੀਤੀ ਸੀ ਇਸ ਜਿੱਤ ਦੀ ਸਾਰੀ ਸਿਰ ਉਹਨਾਂ ਦੇ ਸਿਰ ਹੋਣਾ ਚਾਹੀਦਾ ਸੀ ਉਹਨਾਂ ਮੁਲਕ ਮੈਂ ਦੇਖਿਆ ਕਿ ਅੱਜ ਹਾਂ ਤੁਸੀਂ ਆਪਣਾ ਕੇ ਪੀ ਨੇ ਸ਼ੋਅ ਕੀਤਾ ਸੀ ਇੱਕ ਇੰਟਰਵਿਊ ਕੀਤੀ ਸੀ ਬਾਜਵਾ ਦੇ ਨਾਲ ਬਹੁਤ ਕਮਾਲ ਦੀ ਇੰਟਰਵਿਊ ਸੀ ਸ਼ਨੀਵਾਰ ਐਤਵਾਰ ਚੱਲੀ ਹਾਂਜੀ ਔਰ ਮੇਰੀ ਮੁਬਾਰਕਬਾਦ ਕੇ ਪੀ ਸਾਹਿਬ ਤੱਕ ਪਹੁੰਚਾ ਦੇਣੀ ਕੇ ਪੀ ਸਾਹਿਬ ਕਮਾਲ ਦੀ ਬਹੁਤ ਉਧਰ ਸਵਾਲ ਵੀ ਵਧੀਆ ਐਂ ਠੋਕ ਕੇ ਕਰਦੇ ਨੇ ਸਾਰੀਆਂ ਪਾਰਟੀਆਂ ਨੂੰ ਬਿਲਕੁਲ ਸਾਰੇ ਪ੍ਰੋਗਰਾਮ ਅੱਛੇ ਆ ਲੇਕਿਨ ਮੈਂ ਜਿਹੜੀ ਇੰਟਰਵਿਊ ਸੀ ਦੀ ਬੈਸਟ ਇੰਟਰਵਿਊ ਇੰਨੀ ਗੱਲਾਂ ਉਹਨਾਂ ਨੇ ਡਿਟੇਲ ਚ ਉਹਨਾਂ ਕੋਲ ਪੁੱਛੀਆਂ ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਇੰਡੀਆ ਦੇ ਵਿੱਚ ਮੀਡੀਆ ਦੇ ਵਿੱਚ ਬਾਕੀ ਠੀਕ ਹੈ ਸਭ ਕੁਝ ਸਾਰੇ ਫੌਜੀਆਂ ਨੇ ਸੈਕਰੀਫਾਈਸ ਕੀਤਾ ਪਰ ਜਿਹੜਾ ਕੈਪਟਨ ਜਿਹੜਾ ਕਮਾਂਡਰ ਹੁੰਦਾ ਉਹਦੀ ਮੇਨ ਹੁੰਦੀ ਗੱਲ ਬਿਲਕੁਲ ਉਹਦਾ ਜ਼ਿਕਰ ਬਹੁਤ ਘੱਟ ਹੀ ਮੀਡੀਆ ਵਿੱਚ ਇੰਡੀਆ ਦੇ ਵਿੱਚ ਮੈਂ ਅੱਜ ਸਾਰੀ ਚੈਨਲਾਂ ਤੇ ਸੁਣਿਆ ਬਹੁਤ ਘੱਟ ਤੇ ਚਲੋ ਕੋਈ ਨਹੀਂ ਤੁਸੀਂ ਤੁਸੀਂ ਲੋਕਾਂ ਨੇ ਉਹਦੀ ਗੱਲ ਨੂੰ ਉਭਾਰਿਆ ਉਹਨਾਂ ਨੇ ਦੱਸਿਆ ਬਹੁਤ ਬਹੁਤ ਥੈਂਕਸ ਤੁਹਾਡਾ ਜਸ ਟੀਵੀ ਦਾ ਔਰ ਕੇ ਪੀ ਸਭ ਦਾ ਥੈਂਕਸ ਬਹੁਤ ਮਿਹਰਬਾਨੀ ਜੀ ਬਹੁਤ ਮਿਹਰਬਾਨੀ ਤੁਹਾਡਾ ਬਹੁਤ ਥੈਂਕਸ ਜੀ ਤੁਸੀਂ ਦੇਖੋ ਸਾਨੂੰ ਇੰਨਾ ਆਸ਼ੀਰਵਾਦ ਦਿੰਦੇ ਹੋ ਬਹੁਤ ਮਿਹਰਬਾਨੀ ਇੰਨਾ ਹੌਸਲਾ ਅਫਜ਼ਾਈ ਕਰਦੇ ਹੋ ਸਾਨੂੰ ਇਨਕਰੇਜ ਕਰਦੇ ਹੋ ਬਹੁਤ ਮਿਹਰਬਾਨੀ ਜੀ ਸਤਿ ਸ਼੍ਰੀ ਅਕਾਲ ਜੀ ਮਨਜੀਤ ਸਿੰਘ ਜੀ ਸਤਿ ਸ਼੍ਰੀ ਅਕਾਲ ਜਗਪਾਲ ਸਿੰਘ ਜੀ ਕੀ ਹਾਲ ਚਾਲ ਹੈ ਜੀ ਠੀਕ ਠਾਕ ਹੋ ਪਹਿਲਾਂ ਤਾਂ ਪੋਲਿਟਿਕਸ ਦਾ ਦੇਖੋ ਕੀ ਹਾਲ ਹੋਇਆ ਹੈ ਪੋਲਿਟਿਕਸ ਦਾ ਤਾਂ ਹੈ ਹੀ ਨਾ ਜੀ ਦਾ ਪੋਲਿਟਿਕਸ ਤੇ ਰਾਜਨੀਤੀ ਰਾਜ ਕਰਨ ਦੀ ਨੀਤੀ ਘੜਨੀ ਹੈ ਉਹਦੇ ਪਿੱਛੇ ਕੀ ਕਰਨਾ ਪੈਂਦਾ ਕੁਛ ਵੀ ਕਰਨਾ ਪੈਂਦਾ ਉਹ ਕਰਦੇ ਨੇ
ਸਾਰਾ ਕੁਛ ਦੇਖਣਾ ਕਿਹੜਾ ਪਾਪੜ ਨੀ ਵੇਲਦਾ। ਹਾਂਜੀ, ਕਾਂਗਰਸ ਹੋਈ, ਅਕਾਲੀ ਦਲ ਹੋਏ, ਭਾਜਪਾ ਹੋਏ ਜੀ, ਪੰਜਾਬ ਚ ਮੁਸ਼ਕਿਲ ਜੇ ਨਹੀਂ ਕਰਨਗੇ ਫੇਰ ਤਾਂ ਉਹ ਤਾਂ ਉੱਥੋਂ ਗਏ ਤੇ ਅਕਾਲੀ ਦਲ ਵੀ ਆ। ਨਹੀਂ ਕਰ ਵੀ ਦਿੱਤੇ, ਉਹ ਹੋ ਸਕਦਾ ਇਹ ਪੱਤਾ ਖੇਡਣ ਹੋਰ ਮਹੀਨਾ ਦੋ ਮਹੀਨੇ ਤੱਕ, ਪਰ ਮੈਨੂੰ ਨਹੀਂ ਲੱਗਦਾ ਵੀ ਉਹਦਾ ਕੋਈ ਜ਼ਿਆਦਾ ਪ੍ਰਭਾਵ ਪਊਗਾ ਪੰਜਾਬ ਦੇ ਵਿੱਚ। ਹਾਂਜੀ, ਹੁਣ ਤਾਂ ਕਾਂਗਰਸ ਤੇ ਆਮ ਆਦਮੀ ਪਾਰਟੀ ਦੀ ਕੰਪੀਟੀਸ਼ਨ ਹੈਗੀ ਆ। ਹਾਂਜੀ, ਉਹ ਡਿਪੈਂਡ ਕਰਦਾ ਕਿਹੜਾ ਮੋਰਚਾ ਮਾਰਦੇ, ਡਿਪੈਂਡ ਇਹ ਕਰਦਾ ਕਿ ਨਵਜੋਤ ਸਿੱਧੂ ਦਾ ਪ੍ਰਭਾਵ ਕਿੰਨਾ ਕਰੇਗਾ ਲੋਕਾਂ ਦੇ ਵਿੱਚ। ਹਾਂਜੀ, ਮੈਂ ਮੇਰਾ ਜੋ ਆਈਡੀਆ ਹੈ ਨਾ, ਕਿ ਚਾਹੇ ਇੱਧਰ ਕਾਂਗਰਸ ਵਾਲਾ ਕਰ ਲੈਣ ਤੇ ਮੇਰਾ ਖਿਆਲ 40 ਜਾਂ 50 ਅੱਛਾ। ਹਾਂਜੀ, ਇਹ ਇੱਥੇ ਰਹਿਣਗੇ ਕਿਉਂਕਿ ਆਮ ਆਦਮੀ ਪਾਰਟੀ ਦਾ ਵੀ ਇਸ ਟਾਈਮ ਉੱਪਰ ਆ ਤੇ ਕਾਂਗਰਸ ਵੀ ਯਾਨੀ ਕਿ ਨੇੜੇ ਤੇੜੇ ਰਹਿਣਗੇ, ਜ਼ਿਆਦਾ ਨਹੀਂ। ਹਾਂਜੀ, ਨਹੀਂ ਇਹ ਡਿਪੈਂਡ ਕਰਦਾ ਜੀ ਲੋਕਾਂ ਦੀ ਸੋਚ 'ਤੇ। ਜਿਵੇਂ ਆਮ ਆਦਮੀ ਪਾਰਟੀ ਜੇ ਤਾਂ ਲੋਕਾਂ ਦਿਮਾਗ 'ਚ ਇਹ ਬੈਠ ਗਈ ਵੀ ਜਿਹੜੇ ਬੰਦੇ ਨੋਨ ਪੋਲੀਟੀਕਲ ਨੇ ਉਹ ਇਮਾਨਦਾਰ ਨੇ, ਉਹ ਅੱਗੇ ਆਉਣੇ ਚਾਹੀਦੇ, ਫਿਰ ਤਾਂ ਆਮ ਆਦਮੀ ਪਾਰਟੀ ਦੇ ਵਿੱਚ ਵਧੀਆ ਬੰਦੇ ਕਾਫੀ ਹੈਗੇ ਨੇ ਜਿਹੜੇ ਇਮਾਨਦਾਰ ਨੇ, ਚਾਹੇ ਉਹ ਬੜਾ ਖਿਡਾਰੀ ਨੇ ਚਾਹੇ ਉਹ ਕਲਾਕਾਰ ਨੇ, ਪਰ ਉਹ ਠੀਕ ਹੈ ਉਹਨਾਂ ਦਾ ਮਤਲਬ। ਅਤੇ ਬਾਕੀ ਜੇ ਲੋਕਾਂ ਨੂੰ ਇਹ ਹੋਇਆ ਕਿ ਨਵਜੋਤ ਸਿੱਧੂ ਜ਼ਿਆਦਾ ਬੈਟਰ ਕਰ ਸਕਦਾ ਤਾਂ ਫਿਰ ਕਾਂਗਰਸ ਨੂੰ ਸਪੋਰਟ ਕਰਨਗੇ। ਬਾਕੀ ਦੇਖੋ ਆਉਣ ਵਾਲਾ ਸਮਾਂ ਦੱਸੇਗਾ। ਅਤੇ ਮਹਿੰਦਰ ਕਪੂਰ ਜੀ ਦੇ ਸੁਣੇ ਗਾਣੇ ਕਿਹੜੇ ਤੁਸੀਂ? ਹਾਂਜੀ ਸੁਣੇ ਆ, ਮੈਂ ਤਾਂ ਤੁਹਾਨੂੰ ਪੁਰਾਣੋ ਫੈਲੋ ਵੀ ਮੈਂ ਇੱਕ ਵਾਰੀ ਇੰਡੀਆ ਜਿਹੜੇ ਭਾਜਪਾ ਜੀ ਇੱਕ ਵਾਰੀ ਦੇਖੀ ਸੀਗੀ। ਅੱਛਾ ਜੀ, 14 ਸਾਲਾਂ ਇਹ ਮੇਰਾ ਹਾਲ 82 ਦੀ ਉਦੋਂ ਦੀ ਗੱਲ ਆ। ਅੱਛਾ ਜੀ, ਤੇ ਉਹ 2 ਰੁਪਈਏ ਟਿਕਟ ਹੁੰਦੀ ਸੀਗੀ, ਫਗਵਾੜੇ ਗਏ ਸੀਗੇ। ਅੱਛਾ ਜੀ, ਤੇ ਜਦੋਂ ਉੱਥੋਂ ਵਾਪਸ ਆਉਂਦੇ ਦਰਖਤ ਨੇ ਮਾਰਿਆ, ਉੱਧਰੋਂ ਰਾਸਤੇ ਕੱਟੇ ਹੁੰਦੇ ਨੇ। ਅੱਛਾ ਜੀ, ਟਰੱਕ ਨੇ ਮਾਰਿਆ, ਖਾਟਾ 3-4 ਜਾਣੇ ਸਾਰੇ ਪੁੜਖ ਕੇ ਡਿੱਗੇ ਸਾਈਡ ਨੂੰ ਟਰੱਕਾਂ ਦੇ ਹੀ। ਅੱਛਾ, ਪੱਟੀਆਂ ਕਰਾਈ ਆ ਰਾਤ ਦਿਨ ਦੇ ਹੋਏ ਪਿੰਡ ਜੀ। ਅੱਛਾ, ਕਿਹੜੀ ਫਿਲਮ ਦੀ ਗੱਲ ਕਰਦੇ ਭਲਾ? ਹਮਰਾਜ ਰਾਣੋ ਫਿਲਮ ਰਵਿੰਦਰ ਵਾਲੀ ਦੀ ਗੱਲ ਕਰਦੇ। ਸਤੀਸ਼ ਕੌਲ ਵੀ ਸੀ, ਭਾਵਨਾ ਭੱਟ ਵੀ ਸੀ ਇਹ ਚ। ਚਲੋ ਚੰਗੀ ਗੱਲ ਆ ਜੀ, ਚਲੋ ਮਿਹਰਬਾਨੀ। ਮੈਂ ਗੀਤ ਸਾਂਝਾ ਕਰਦਾ ਇਹਨਾਂ ਦਾ, ਮੈਂ ਜਿਹੜਾ ਹੈਗਾ ਇਹ ਹਿੰਦੀ ਪਹਿਲਾਂ ਕਰਦਾ, ਜਿਹੜਾ ਨਾਮ ਮੁਕਸ਼ ਪਾ ਕੇ ਜੀ, ਬਹੁਤ ਗਾਣਾ ਹੌਸਲਾ ਦਿੰਦਾ, ਬਹੁਤ ਮਤਲਬ ਕੋਈ ਗੱਲ ਕਰੋ ਜੇ ਉਹ ਗੱਲਾਂ ਆਪਾਂ ਸੁਣਦੇ, ਇਹੋ ਜਿਹੀਆਂ ਗੱਲਾਂ ਹੀ ਹੁੰਦੀਆਂ ਚੰਗੀਆਂ ਜਿਹੜੀਆਂ ਸਾਨੂੰ ਹੌਸਲਾ ਦਿੰਦੇ ਨੇ, ਜਿਹੜੇ ਸਾਨੂੰ ਅੱਗੇ ਵਧਣ ਵਾਸਤੇ ਪ੍ਰੇਰਿਤ ਕਰਦੀਆਂ ਨੇ। ਸੋ ਤੁਹਾਡਾ ਬਹੁਤ ਧੰਨਵਾਦ ਜੀ। ਓਕੇ, ਥੈਂਕ ਯੂ ਬਾਜੀ। ਗੱਲਾਂ ਦੀ ਕਰੀਏ ਤਾਂ 1963 ਦੇ ਵਿੱਚ ਜਿਹੜਾ ਇਹਨਾਂ ਦਾ ਗਾਣਾ ਇੱਕ ਬਹੁਤ ਹੀ ਮਸ਼ਹੂਰ ਹੋਇਆ ਸੀ, ਚਲੋ ਇੱਕ ਵਾਰ ਫਿਰ ਸੇ ਅਜਨਬੀ ਬਣ ਜਾਏ ਹਮ ਦੋਨੋਂ, ਗੁਮਰਾਹ ਫਿਲਮ ਦਾ ਗਾਣਾ ਬਹੁਤ ਹੀ ਮਸ਼ਹੂਰ ਹੋਇਆ ਸੀ। ਨੀਲੇ ਗਗਨ ਕੇ ਤਲੇ, ਧਰਤੀ ਕਾ ਪਿਆਰ ਤਲੇ। ਸੋ ਹੋਰ ਅਨੇਕਾਂ ਗਾਣੇ ਜਿਹੜੇ ਹੈਗੇ ਨੇ ਜਿਹੜੇ ਅਸੀਂ ਸੁਣੇ ਹੈਗੇ ਨੇ। ਸੰਗਮ ਫਿਲਮ ਦੇ ਵਿੱਚ ਵੀ ਇੱਕ ਵੈਸੇ ਤਾਂ ਮੁਕੇਸ਼ ਦਾ ਗਾਣੇ ਹਾਵੀ ਸੀ ਉਹਦੇ 'ਚ, ਪਰ ਮੁਕੇਸ਼ ਦੇ ਨਾਲ ਲਤਾ ਮੰਗੇਸ਼ਕਰ ਦੇ ਨਾਲ ਜਿਹੜਾ ਹੈਗਾ ਸੀ ਹਰ ਦਿਲ ਜੋ ਪਿਆਰ ਕਰੇਗਾ ਉਹ ਗਾਣਾ ਗਾਏਗਾ, ਉਹਦੇ ਵਿੱਚ ਮਹਿੰਦਰ ਕਪੂਰ ਸਾਹਿਬ ਦੀ ਵਾਸੀ 1964 ਦੀ ਫਿਲਮ ਦੀ ਇਹ ਗੱਲ ਕਰਦੇ ਹਾਂ ਆਪਾਂ। ਅਤੇ ਨਾਲ ਦੀ ਨਾਲ ਅਗਰ ਗੱਲ ਕਰੀਏ ਤਾਂ ਇਹ ਮੁੰਡਾ ਜਿਹੜਾ ਇਹਨਾਂ ਦਾ ਹੈਗਾ ਰੋਹਨ ਕਪੂਰ, ਉਹਨੇ ਵਿਚਾਰੇ ਨੇ ਬਥੇਰੀ ਕੋਸ਼ਿਸ਼ ਕੀਤੀ ਹੈ ਫਿਲਮਾਂ ਦੇ ਵਿੱਚ, ਹੀਰੋ ਵੀ ਆਇਆ ਕੁਝ ਫਿਲਮਾਂ ਦੇ ਵਿੱਚ, ਅਤੇ ਬਾਕੀ ਪਰ ਨਹੀਂ ਸੂਤ ਲੱਗਾ। ਜਿਵੇਂ ਸਿਆਣੇ ਕਹਿੰਦੇ ਹੁੰਦੇ ਆ ਵੀ ਜਿਹੜਾ ਇੱਕ ਬਹੁਤ ਵੱਡਾ ਦਰਖਤ ਹੋਵੇ ਉਹਦੇ ਥੱਲੇ ਜਿਹੜਾ ਦਰਖਤ ਹੋਣਾ ਔਖਾ ਹੁੰਦਾ। ਬਹੁਤ ਸਾਰੇ ਫਿਲਮੀ ਐਕਟਰ ਐਸੇ ਨੇ ਜਿਹੜੇ ਪਿਓ ਦੇ ਸਾਏ ਤੋਂ ਬਾਹਰ ਨਹੀਂ ਨਿਕਲ ਸਕੇ, ਜਿੰਨਾ ਮਰਜ਼ੀ ਵਧੀਆ ਉਹ ਐਕਟਿੰਗ ਕਰਦੇ, ਜਿੰਨੀ ਮਰਜ਼ੀ ਵਧੀਆ ਐਕਟਿੰਗ ਉਹ ਕਰਦੇ ਹੋਣ ਪਰ ਪਿਓ ਦੇ ਸਾਏ ਤੋਂ ਬਾਹਰ ਨਹੀਂ ਨਿਕਲ ਸਕੇ, ਤਾਂ ਉਹਨਾਂ ਦੇ ਵਿੱਚ ਰੋਹਨ ਕਪੂਰ ਦਾ ਨਾਮ ਵੀ ਆਉਂਦਾ ਮਹਿੰਦਰ ਕਪੂਰ ਦੇ ਮੁੰਡੇ ਦਾ। ਹੋਰ ਵੀ ਬਹੁਤ ਸਾਰੇ ਗਾਣੇ ਨੇ, ਤੁਸੀਂ ਵੀ ਕੋਈ ਜ਼ਿਕਰ ਕਰਨਾ ਚਾਹੁੰਦੇ ਹੋ ਮਹਿੰਦਰ ਕਪੂਰ ਦੀ ਗੱਲ ਕਰਨੀ ਚਾਹੁੰਦੇ ਹੋ, ਕੋਈ ਵੀ ਆਪਣੇ ਦਿਲ ਦੀ ਗੱਲ, ਕੋਈ ਪੰਜਾਬ ਦੀ ਗੱਲ, ਕੋਈ ਪੰਜਾਬੀ ਦੀ ਗੱਲ ਕਿਤੇ ਵੀ ਕਰਨੀ ਚਾਹੁੰਦੇ ਹੋ,
ਤਾਂ ਜ਼ਰੂਰ ਆਪਾਂ ਹਿੱਸਾ ਲੈ ਸਕਦੇ ਇਸ ਪ੍ਰੋਗਰਾਮ ਦੇ ਵਿੱਚ। ਹੈਲੋ ਜੀ, ਸਤਿ ਸ਼੍ਰੀ ਅਕਾਲ, ਤੁਸੀਂ ਆਉਂਦੇ ਰਹੋ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜੀ ਸਤਿ ਸ਼੍ਰੀ ਅਕਾਲ ਸਰ, ਕੌਣ ਬੋਲਦੇ ਜੀ? ਮੈਂ ਸੁਰਜੀਤ ਸਿੰਘ, ਮਾਸਟਰ ਸੁਰਜੀਤ ਸਿੰਘ ਕੇਸੀ ਤੋਂ ਬੋਲ ਰਿਹਾ ਜੀ। ਵਾਹ ਜੀ, ਮਾਸਟਰ ਜੀ, ਕਾਫੀ ਦੇਰ ਬਾਅਦ ਗਵਾਂਢੀ ਹੋ ਕੇ ਤੁਸੀਂ ਫੋਨ ਵੀ ਕਾਫੀ ਦੇਰ ਬਾਅਦ ਕਰਦੇ ਹੋ। ਬਸ ਬਾਹਰ ਗਏ ਹੋਏ ਤਾਂ ਜੀ ਅੱਗੇ ਜੀ, ਫਿਰ ਉੱਥੇ ਸੈਰ ਫੈਰ ਕਰਕੇ ਉਹਨਾਂ ਨੂੰ ਕਈ ਵਾਰ ਹਨੇਰਾ ਹੋ ਜਾਂਦਾ, ਕਦੀ ਕਦੀ ਪਹਿਲਾਂ ਆਇਆ ਜੀ ਦਾ ਜਿੱਦਣ ਆ ਜਾਈਦਾ ਤੁਹਾਨੂੰ ਫੋਨ ਲਾ ਲਈਦਾ। ਰਾਜੀ ਖੁਸ਼ੀ ਰਹੋ, ਬਸਦੇ ਰਸਦੇ ਰਹੋ, ਪੰਜਾਬੀ ਕਲਚਰ ਦੀ ਬਹੁਤ ਸੇਵਾ ਕਰ ਰਹੇ ਹੋ। ਨਹੀਂ ਜੀ ਨਹੀਂ, ਚਲੋ ਸੇਵਾ ਤਾਂ ਕਾਹਦੀ, ਆਪਾਂ ਤਾਂ ਰੋਟੀ, ਸਾਨੂੰ ਪੰਜਾਬੀ ਮਾਂ ਬੋਲੀ ਰੋਟੀ ਦੇ ਰਹੀ ਹੈ, ਪੰਜਾਬੀ ਬੋਲਣ ਦੇ ਸਾਨੂੰ ਪੈਸੇ ਮਿਲਦੇ ਨੇ, ਇੱਦੂ ਕਿਸਮਤ ਵਾਲੇ ਹੋਰ ਕੀ ਹੋ ਸਕਦੇ ਆ ਜੀ। ਨਹੀਂ ਨਹੀਂ, ਬੋਲੀ ਤਾਂ ਹਰੇਕ ਹੀ ਜਾਣਦਾ, ਪਰ ਸੋਝੀ ਬੋਲੀ ਤਾਂ ਕਿਸੇ ਦੇ ਮੁੱਖ ਚੋਂ ਹੀ ਨਿਕਲਦੀ ਆ। ਚਲੋ, ਪਰਮਾਤਮਾ ਦਾ ਸ਼ੁਕਰ ਹੈ ਜੀ, ਤੁਹਾਡਾ ਸਭ ਦਾ ਆਸ਼ੀਰਵਾਦ। ਟ੍ਰੇਸੀ ਸਾਡਾ ਗਿਰਾ ਲੱਗਦੇ ਰਹਿੰਦਾ, ਅੱਜ ਵੀ ਮੈਂ ਟ੍ਰੇਸੀ ਤੋਂ ਆਇਆ ਥੋੜ੍ਹੀ ਦੇਰ ਪਹਿਲਾਂ। ਜ਼ਰੂਰ ਜੀ ਜ਼ਰੂਰ, ਇਹਨਾਂ ਦੇ ਜਿਹੜੇ ਹੈਗੇ ਨੇ, ਇੱਕ ਤਾਂ ਖਾਦਮ ਜਿਊਲਰ ਜਿਹੜਾ ਖੁੱਲਿਆ, ਉਹਨਾਂ ਦੀ ਸ਼ੂਟਿੰਗ ਸ਼ਾਟਿੰਗ ਕਰਨੀ ਸੀ। ਖਾਦਮ ਖੁੱਲਿਆ ਉੱਥੇ ਸੁਪਰ ਮਾਰਕੀਟ, ਸੁਪਰ ਮਾਰਕੀਟ ਵੀ ਇਹਨਾਂ ਦੇ ਵੀ ਜਾਂਦੇ ਰਹੀਦਾ, ਉਹਨਾਂ ਦੀ ਵੀ ਸ਼ੂਟਿੰਗ ਕਰਨ ਜਾਂਦੇ ਰਹੀਦਾ। ਹੋਰ ਸੁਣਾਓ ਜੀ, ਕੀ ਸਾਡੇ ਦਰਸ਼ਕਾਂ ਲਈ ਅੱਜ ਮਾਸਟਰ ਜੀ? ਹਾਂਜੀ, ਮੈਂ ਬਸ ਰਾਜੀ ਖੁਸ਼ੀ ਆ, ਤੁਸੀਂ ਮਹਿੰਦਰ ਕਪੂਰ ਬਾਰੇ ਗੱਲਾਂ ਕਰਦੇ ਸੀ, ਬਹੁਤ ਸੁਣਦਾ ਰਿਹਾ ਮੈਂ ਤਾਂ ਬਚਪਨ ਤੋਂ ਹੀ, ਸੰਗੀਤ ਸੁਣਨ ਦਾ ਸ਼ੌਕੀਨ ਆ। ਬਾਕੀ ਪ੍ਰੋਫੈਸਰ ਮੇਰੇ ਇਹੋ ਜਿਹੇ ਮਿਲ ਗਏ ਸੀ ਜਿਹਨਾਂ ਨੇ ਮੈਨੂੰ ਚੇਟਕ ਪਾ ਦਿੱਤੀ ਇਹ। ਅੱਛਾ ਜੀ, ਅੱਛਾ, ਮੈਂ ਕਵਿਤਾ ਲਿਖੀ ਹੋਈ ਆ ਭਰੋਸਾ। ਅੱਛਾ, ਮੈਂ ਉਦੋਂ ਪਹਿਲਾਂ, ਮੈਂ ਕਿਹਾ 1969 ਜਿਹੜਾ ਗਾਣਾ ਆਇਆ ਸੀਗਾ ਮਹਿੰਦਰ ਕਪੂਰ ਦਾ, ਤੇਰੇ ਪਿਆਰ ਕਾ ਆਸਰਾ ਚਾਹਤਾ ਹੂੰ, ਉਹ 'ਚ ਵੀ ਤਕਰੀਬਨ ਤਕਰੀਬਨ ਰਫੀ ਸਾਹਿਬ ਨਾਲ ਆਵਾਜ਼ ਮਿਲਦੀ ਸੀ ਕਾਫੀ। ਹਾਂਜੀ ਹਾਂਜੀ, ਇਹ ਦੂਜਾ ਰਫੀ ਕਹਿ ਰਹੇ ਸੀ ਇਹਨੂੰ, ਕਹਿੰਦੇ ਰਹੇ। ਪਰ ਆਪਣੀ ਆਪਣੀ ਆਵਾਜ਼ ਜਦੋਂ ਉਹਨਾਂ ਨੇ ਕੀਤੀ ਅਲੱਗ, ਅਤੇ ਉਦੋਂ ਉਦੋਂ ਜ਼ਿਆਦਾ ਉਹਦੀ ਬਾਅਦ ਉਹਨਾਂ ਨੂੰ ਮਿਲੀ ਹੈ ਪਾਪੂਲਰਿਟੀ। ਹਾਂਜੀ ਹਾਂਜੀ, ਇਹ ਪੰਜਾਬ ਦੀ ਸ਼ਾਨ ਸ਼ਾਨ ਇਹਨਾਂ ਨੇ ਦੋਨਾਂ ਨੇ ਬਹੁਤ ਰੱਖੀ ਹੈ ਜੀ। ਕੀ ਮਾੜਾ ਹੋਲਡ ਰੱਖਿਓ ਅਤੇ ਉਦੋਂ ਬਾਅਦ ਤੁਸੀਂ ਆਪਣੀ ਕਵਿਤਾ ਚ ਕਰੋ ਜੀ। ਜੀ ਮਾਸਟਰ ਜੀ, ਕੰਟੀਨਿਊ ਜੀ। ਹਾਂਜੀ ਜੀ ਸਰ, ਹਾਂਜੀ ਕੰਟੀਨਿਊ। ਹਾਂਜੀ, ਭਰੋਸਾ, ਮੈਂ ਉਹਦੀਆਂ ਕੁਝ ਅੰਤਰੇ ਦੀਆਂ ਲਾਈਨਾਂ ਦੱਸਣਾ ਤੁਹਾਨੂੰ ਜੀ। ਜ਼ਰੂਰ, ਮੇਰੀਆਂ ਆਪਣੀਆਂ ਲਿਖੀਆਂ ਜੀ। ਹੈ ਤਾਂ ਆਪਣੇ ਤੇ ਸਦਾ ਕਿਸੇ ਨੇ ਮੁਕੱਦਰ ਦਾ ਸਿਕੰਦਰ ਨਹੀਂ ਰਹਿਣਾ ਜੀ। ਸਭ ਦੀ ਇੱਕ ਦਿਨ ਮਿੱਟੀ ਨਾਲ ਸਾਂਝ ਪੈਂਦੀ ਹੈ ਜੀ। ਜਦ ਉੱਪਰ ਵਾਲੇ ਦੀ ਕਚਹਿਰੀ ਵਿੱਚ ਫੈਸਲਾ ਹੁੰਦਾ ਹੈ ਤਾਂ ਜ਼ਮੀਨ ਵਾਲੋ ਦੀ ਵਕਾਲਤ ਦੀ ਕੋਈ ਕੀਮਤ ਨਹੀਂ ਰਹਿੰਦੀ ਹੈ ਜੀ। ਅੰਗ ਰੱਖਿਆ ਦੀ ਫੌਜ ਇੱਕ ਦਿਨ ਹਵਾ ਹੋ ਜਾਏਗੀ ਜੀ। ਖੁਸ਼ਾਮਦੀਆਂ ਦਾ ਕੋਈ ਸਾਥੀ ਸਾਥ ਨਹੀਂ ਨਿਭਾਏਗਾ ਜੀ। ਡਾਕੀਏ ਦੇ ਭੇਸ ਵਿੱਚ ਆਇਆ ਸੀ ਵਕਤ, ਖਾਲੀ ਯਾਦਾਂ ਦਾ ਲਿਫਾਫਾ ਦੇ ਜਾਏਗਾ ਜੀ। ਆਪ ਵੋਟਰਾਂ ਦੁਆਰਾ ਚੁਣੇ ਹੋਏ ਰਾਜਾ ਹੋ ਜੀ, ਲੋਕ ਤੁਹਾਡੇ ਤੇ ਫਖਰ ਕਰਨ ਜੀ। ਐਸੇ ਜ਼ਖਮ ਦੇ ਕੇ ਮਰ ਜਾਓ ਜੋ ਜ਼ਿੰਦਗੀ ਭਰ ਨਾ ਭਰਨ ਜੀ। ਆਪਣੇ ਫਰਜ਼ ਤਹਿ ਦਿਲੋਂ ਨਿਭਾਈਏ, ਸੁਰਜੀਤ ਜਨਤਾ ਨੂੰ ਆਪਣੇ ਦੇਸ਼ ਤੇ ਸਦਾ ਹੀ, ਆਪਣੇ ਦੇਸ਼ ਦੇ ਸੰਵਿਧਾਨ ਤੇ ਸਦਾ ਹੀ ਭਰੋਸਾ ਹੋਣਾ ਚਾਹੀਏ। ਸੁਰਜੀਤ ਜਨਤਾ ਨੂੰ ਆਪਣੇ ਦੇਸ਼ ਦੇ ਸੰਵਿਧਾਨ ਤੇ ਸਦਾ ਹੀ ਭਰੋਸਾ ਹੋਣਾ ਚਾਹੀਏ। ਸੋ ਇਹ ਕੁਝ ਕਮੇਰੀਆਂ ਆਪਣੇ ਜ਼ਿਮੀਦਾਰਾਂ ਦੇ, ਕਿਸਾਨਾਂ ਦੇ ਹਿੱਤ ਵਿੱਚ ਲਿਖੀਆਂ ਹੋਈਆਂ ਲਾਈਨਾਂ ਸਨ, ਤੇ ਮੇਰਾ ਖਿਆਲ ਚੰਗੀਆਂ ਲੱਗੀਆਂ ਹੋਣਗੀਆਂ ਤੁਹਾਨੂੰ ਵੀ। ਮਾਸਟਰ ਜੀ ਬਹੁਤ ਵਧੀਆ, ਸਾਡੇ ਦਰਸ਼ਕਾਂ ਨੂੰ ਚੰਗੀਆਂ ਲੱਗੀਆਂ ਹੋਣੀਆਂ। ਮੈਂ ਕਹਿੰਦਾ ਕਿਸੇ ਦਿਨ ਤੁਸੀਂ ਸਟੂਡੀਓ 'ਚ ਆਓ, ਆਪਾਂ ਇੱਥੇ ਬੈਠ ਕੇ ਇੱਦਾਂ ਗੱਲਬਾਤ ਕਰਦੇ ਹਾਂ ਮੋਹ ਸਾਹਮਣੇ ਦਰਸ਼ਕਾਂ ਦੇ। ਚਲੋ ਕੋਈ ਆ ਜੇ ਜੀ ਟਾਈਮ, ਉਹ ਵੀ ਆਊਗਾ। ਵਾਹਿਗੁਰੂ ਸੁੱਖ ਸ਼ਾਂਤੀ ਰੱਖੇ, ਰਾਜੀ ਖੁਸ਼ੀ ਰਹੋ, ਇਸੇ ਤਰ੍ਹਾਂ ਸੇਵਾ ਕਰਦੇ ਰਹੋ। ਮਿਹਰਬਾਨੀ, ਜ਼ਰੂਰ ਦਰਸ਼ਨ ਦਿਓ, ਬਹੁਤ ਮਿਹਰਬਾਨੀ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਰਦਾਰ ਗੁਰਦੀਪ ਸਿੰਘ ਜੀ ਸੰਧਰ ਸਾਹਿਬ। ਹਾਂਜੀ ਜੱਗੀ ਸਾਹਿਬ, ਸਤਿ ਸ਼੍ਰੀ ਅਕਾਲ। ਜੱਗੀ ਸਾਹਿਬ, ਉਦੋਂ 24 ਤਰੀਕ ਨੂੰ ਅਸੀਂ ਟੀਵੀ ਤੇ ਲੱਭਦੇ ਰਹੇ ਤੁਹਾਡਾ ਪ੍ਰੋਗਰਾਮ ਲਾਈਵ। 24 ਨੂੰ ਨਹੀਂ ਜੀ, ਲਾਈਵ ਨਹੀਂ ਸੀ ਉਹ, ਉਹ ਰਿਕਾਰਡ ਕੀਤਾ। ਤੋ ਅਗਸਤ ਦੇ ਮਹੀਨੇ ਅਸੀਂ ਸੀਰੀਜ਼ ਸ਼ੁਰੂ ਕਰਾਂਗੇ ਵੀਕਐਂਡ ਤੇ, ਸੈਟਰਡੇ ਨੂੰ ਜਾਂ ਸੈਟਰਡੇ ਸੰਡੇ ਨੂੰ ਆਇਆ ਕਰੂਗਾ, ਤੇ ਉਹ ਫਿਰ 16 ਅਕਤੂਬਰ ਤੱਕ ਇਹ ਚੱਲੂਗਾ ਜੀ। 16 ਅਕਤੂਬਰ ਨੂੰ ਜਿਹੜਾ ਪ੍ਰੋਗਰਾਮ ਹੈ ਮੇਨ। ਹਾਂ, ਮੈਂ ਤਾਂ ਉਦੋਂ ਬੜਾ ਕਮਾਇਆ। 16 ਅਕਤੂਬਰ ਵਾਲਾ ਲਾਈਵ ਦਿਖਾਵਣ੾ ਨਹੀਂ, 16 ਅਕਤੂਬਰ ਵਾਲਾ ਲਾਈਵ ਦਿਖਾਵਾਂਗੇ ਜੀ, ਬਾਕੀ ਰਿਕਾਰਡ ਕਰਕੇ ਦਿਖਾਵਾਂਗੇ। ਮਨੋਜ ਕੁਮਾਰ ਇੱਕ ਗਾਣਾ ਜ਼ਰੂਰ ਆਪਣੀ ਫਿਲਮ ਚ ਘੱਟੋ ਘੱਟ ਮੇਰੇ ਦੇਸ਼ ਦੀ ਧਰਤੀ ਸੋਨਾ ਉਗਲੇ ਉਗਲੇ ਹੀਰੇ ਮੋਤੀ, ਹਾਂ, ਔਰ ਉਹ ਗਾਣਾ ਹੀ ਉਹਨਾਂ ਦੀ ਪੂਰੀ ਫਿਲਮ ਨੂੰ ਹਿੱਟ ਕਰ ਦਿੰਦਾ। ਬਿਲਕੁਲ ਬਿਲਕੁਲ, ਉਹ ਉਹਨਾਂ ਦਾ ਪਿਆਰ ਸੀ ਜਾਂ ਕੀ ਸੀ ਮੈਨੂੰ ਸਮਝ ਨਹੀਂ ਆਉਂਦੀ, ਪਰ ਮਨੋਜ ਕੁਮਾਰ ਦੀ ਕਹਿ ਲਓ ਬਈ ਹਿੱਟ ਹੁੰਦੀ ਸੀ ਮੂਵੀ ਇਹਨਾਂ ਦੇ ਗਾਣੇ ਕਰਕੇ, ਔਰ ਜਾਂ ਕਹਿ ਲਓ ਬਈ ਉਹਦੇ ਮਨੋਜ ਕੁਮਾਰ ਕਰਕੇ ਇਹ ਸੀਗੇ, ਇਹ ਦੋਨਾਂ ਦਾ ਇੰਨਾ ਵਧੀਆ ਸੀਗਾ। ਨਹੀਂ, ਉਹਨਾਂ ਦੀ ਸਾਰਿਆਂ ਦੀ ਆਵਾਜ਼, ਸੁਨੀਲ ਦੱਤ ਦੀ ਆਵਾਜ਼ ਉਹਦੀ ਟੁੱਕਦੀ ਸੀ, ਵਰਿੰਦਰ ਤੇ ਵੀ ਵਧੀਆ ਸੀ, ਸਾਰਿਆਂ ਤੇ ਬਹੁਤ ਵਧੀਆ ਉਹਨਾਂ ਦੀ ਹੋਈ ਹੈ। ਮੇਰੇ ਖਿਆਲ ਰਾਜ ਕਪੂਰ ਨੇ ਨਹੀਂ ਕੋਈ ਗਾਣਾ ਉਹਨਾਂ ਦਾ ਗਾਇਆ, ਰਾਜ ਕਪੂਰ ਸ਼ਾਇਦ ਬਾਅਦ ਪਹਿਲਾਂ ਸੀਗੇ ਉਸ ਤੋਂ। ਅੱਛਾ ਅੱਛਾ ਜੀ ਹਾਂਜੀ, ਤੇ ਖੈਰ ਉਹ
ਹੇਕ ਬਈ ਬਹੁਤ ਤਕੜੀ ਸੀ, ਬਹੁਤ ਤਕੜੀ ਹੈ। ਮਹਾਂਭਾਰਤ ਦੇ ਵਿੱਚ ਵੀ ਉਹਨਾਂ ਨੇ ਸੀ ਨਾ, ਮਹਾਂਭਾਰਤ ਜਿਹੜਾ ਆਉਂਦਾ ਸੀ ਉਹਦੇ 'ਚ ਵੀ ਉਹਨਾਂ ਦਾ ਸੀ ਟਾਈਟਲ ਜਿਹੜਾ। ਹਾਂ, ਹਰੇਕ ਗਾਣਾ ਉਹਨਾਂ ਦਾ ਜਿਹੜਾ ਸੀ ਨਾ ਹਿੱਟ ਹੁੰਦਾ ਰਿਹਾ ਜੀ। ਬਾਕੀ ਮੇਰੀ ਕਵਿਤਾ ਸੋਮਵਾਰ ਨੂੰ ਮੈਂ ਸੁਣਾਉਂਦਾ ਹੁੰਦਾ, ਅੱਜ ਕਵਿਤਾ ਦਾ ਨਾਂ ਹੈ ਹੌਸਲਾ। ਹੌਸਲਾ ਜ਼ਰੂਰ, ਬਹੁਤ ਵਧੀਆ। ਛੋਟੀ ਜਿਹੀ ਕਵਿਤਾ ਜੀ। ਚੱਲਦੇ ਹੋਏ ਨੂੰ ਜੋ ਰੋਕਦੇ ਨੇ ਉਸ ਭੀੜ ਤੋਂ ਖੁਦ ਨੂੰ ਬਚਾ, ਕਿਉਂਕਿ ਚੋਟ ਦੇ ਕੇ ਲਹਿਰਾਂ ਚਟਾਨਾਂ ਨੂੰ ਵੀ ਦਿੰਦੀਆਂ ਨੇ ਹਿਲਾ, ਮੈਂ ਤਾਂ ਇੱਕ ਉਮੀਦ ਹਾਂ ਤੂੰ ਮੈਨੂੰ ਰੋਸ਼ਨ ਕਰਕੇ ਵੀ ਦਿਖਾ। ਡਰਦਾ ਅਗਰ ਇਨਸਾਨ ਤਾਂ ਕਿਵੇਂ ਆਸਮਾਨ ਉੱਤੇ ਪਹੁੰਚਦਾ, ਥੱਲੇ ਦੀ ਅੱਗ ਨੂੰ ਤੂੰ ਲੱਗਣ ਨਾ ਦੇਣਾ ਧੂੰਆਂ, ਦੇ ਕੇ ਹਵਾ ਉਸ ਅੱਗ ਨੂੰ, ਅੰਧੇਰੇ ਨੂੰ ਰੋਸ਼ਨੀ ਦਿਖਾ। ਖੰਭਾਂ ਵਿੱਚ ਕੁਝ ਨਹੀਂ ਹੁੰਦਾ, ਹੌਸਲਿਆਂ 'ਚ ਅੜਾਨ ਹੁੰਦੀ ਹੈ, ਤੂੰ ਹੌਸਲਾ ਕਰਕੇ ਤਾਂ ਵਿਖਾ। ਤੇਰੇ ਦਿਲ ਦੀ ਚੁਭਨ ਜ਼ਰੂਰ ਘੱਟ ਹੋਵੇਗੀ, ਤੂੰ ਕਿਸੇ ਦੇ ਪੈਰ ਦਾ ਕੰਡਾ ਕੱਢ ਕੇ ਤਾਂ ਅਜ਼ਮਾ। ਸਿਰਫ ਖਾਸ਼ਾਂ ਨਾਲ ਹੀ ਫੁੱਲ ਨਹੀਂ ਡਿੱਗਣੇ ਝੋਲੀ 'ਚ, ਤੇਰੇ ਕਰਮ ਦੀ ਸ਼ਾਖ ਨੂੰ ਹਿਲਾ। ਭਾਨੇ ਵਾਲਿਆ ਗੁਰਦੀਪ ਸਿੰਘ ਸੁੰਦਰਾ, ਖਾਲੀ ਕਿਸਮਤ ਨੂੰ ਕੋਸਣ ਨਾਲ ਕੁਝ ਨਹੀਂ ਹੋਣ ਵਾਲਾ, ਤੂੰ ਆਪਣੇ ਹਿੱਸੇ ਦਾ ਦੀਵਾ ਖੁਦ ਹੀ ਜਲਾ। ਹੌਸਲੇ ਨਾਲ ਆਪਣੀ ਮੰਜ਼ਿਲ ਵੱਲ ਜਾ, ਤੇ ਜਿੱਤ ਪਾ ਤੇ ਜਿੱਤ ਪਾ। ਥੈਂਕ ਯੂ, ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ। ਸਰਦਾਰ ਗੁਰਮੇਲ ਸਿੰਘ ਜੀ ਧੀਰ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜਗਤਾਰ ਸਿੰਘ ਜੀ, ਸਰਦਾਰ ਜਗਤਾਰ ਸਿੰਘ ਜੀ, ਸਤਿ ਸ਼੍ਰੀ ਅਕਾਲ ਸਾਰੇ ਭੈਣਾਂ ਭਰਾਵਾਂ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਜੀ। ਕੀ ਕਹਿਣਾ ਚਾਹੁੰਦੇ ਜੀ? ਮਹਿੰਦਰਪੁਰ ਸਾਹਿਬ ਦੀ ਗੱਲ ਕਰ ਰਹੇ ਜੀ। ਦੇਖੋ ਜੀ, ਅੰਮ੍ਰਿਤਸਰ ਸ਼ਹਿਰ ਨੇ ਬਹੁਤ ਕਲਾਕਾਰ ਫਿਲਮ ਇੰਡਸਟਰੀ ਨੂੰ ਦਿੱਤੇ ਨੇ ਜੀ, ਬਿਲਕੁਲ ਜੀ, ਜਿਨ੍ਹਾਂ ਵਿੱਚੋਂ ਮੁਹੰਮਦ ਰਫੀ ਸਾਹਿਬ, ਸ਼ਮਸ਼ਾਦ ਬੇਗਮ, ਦਾਰਾ ਸਿੰਘ ਵੀ ਉਸੇ ਇਲਾਕੇ ਸੀ, ਰਜੇਸ਼ ਖੰਨਾ, ਜਤਿੰਦਰ, ਵਿਨੋਦ ਮਹਿਰਾ, ਬਹੁਤ ਬਹੁਤ ਕਲਾਕਾਰ ਹੋਏ ਨੇ ਅੰਮ੍ਰਿਤਸਰ ਸ਼ਹਿਰ ਤੋਂ। ਤੇ ਅੱਜ ਕੱਲ ਜਿਹੜੇ ਹੁਣ ਕਪਿਲ ਸ਼ਰਮਾ ਵਗੈਰਾ ਜੇ ਭਾਰਤੀ ਸਾਰੇ ਅੰਮ੍ਰਿਤਸਰ ਤੋਂ ਸੁਦੇਸ਼ ਲੈ ਰਹੀ, ਅਕਸ਼ੇ ਕੁਮਾਰ ਇਹ ਵੀ ਅੰਮ੍ਰਿਤ, ਹਾਂਜੀ, ਤੇ ਇਹਨਾਂ ਦੇ ਪਿਤਾ ਜੀ, ਇਹਨਾਂ ਨੇ ਨਾ ਆਪਣੇ ਇੱਕ ਇੰਟਰਵਿਊ ਦਿੱਤਾ ਸੀ ਆਪਣੇ ਦੇਸ਼ ਪ੍ਰਦੇਸ਼ ਦੇ ਜਿਹੜੇ ਬੈਨਪੁਰ ਵਾਲੇ ਨੇ, ਬਲਜਿੰਦਰ ਸਿੰਘ ਅਟਵਾਲ, ਉਹਨਾਂ ਦੇ ਪ੍ਰੋਗਰਾਮ 'ਚ ਇੰਟਰਵਿਊ ਦਿੱਤਾ ਸੀ। ਇਹਨਾਂ ਦੇ ਪਿਤਾ ਜੀ ਕੱਪੜੇ ਦੇ ਵਪਾਰੀ ਹੁੰਦੇ ਸੀ। ਅੱਛਾ ਜੀ, ਅੱਛਾ। ਉਹ ਟੈਕਸਟਾਈਲ ਦੇ ਵਿੱਚ ਉਹਦੇ ਸੰਬੰਧ ਦੇ ਵਿੱਚ ਬੰਬਈ ਤੇ ਅੰਮ੍ਰਿਤਸਰ ਆਉਂਦੇ ਜਾਂਦੇ ਰਹਿੰਦੇ ਸੀ ਜੀ। ਤੇ ਉਹ ਕਹਿੰਦੇ ਵੀ ਮੈਂ ਫਿਰ ਉਹਨਾਂ ਨਾਲ ਬੰਬਈ ਜਾਂਦਾ ਰਹਿਣਾ ਸੀ, ਆਵਾਜ਼ ਮੇਰੀ ਸ਼ੁਰੂ ਤੋਂ ਮੈਨੂੰ ਗਾਉਣ ਦਾ ਸ਼ੌਂਕ ਸੀ। ਤੇ ਉਹ ਦੱਸਦੇ ਸੀ ਕਿ ਜਿਹੜਾ ਮੈਂ ਗੀਤ ਗਾ ਕੇ ਆਉਂਦਾ ਸੀ ਨਾ, ਉਹ ਮੈਂ ਮੁਹੰਮਦ ਰਫੀ ਸਾਹਿਬ ਨੂੰ ਆ ਕੇ ਦੱਸਦਾ ਸੀ ਤੇ ਉਹ ਬੜੇ ਖੁਸ਼ ਹੁੰਦੇ ਸੀ ਜੀ, ਬਿਲਕੁਲ। ਤੇ ਓਦਾਂ ਕਹਿੰਦੇ ਮੈਂ ਵੈਸੇ ਉਹਨਾਂ ਨੂੰ ਆਪਣਾ ਮੈਂ ਗੁਰੂ ਹੀ ਮੰਨਦਾ, ਸ਼ੁਰੂ ਤੋਂ ਹੀ ਮੈਂ ਉਹਨਾਂ ਦੀ ਤਰਜ਼ ਤੇ ਗੀਤ ਗਾਣੇ ਗਾਉਂਦਾ ਰਿਹਾ। ਬਿਲਕੁਲ ਜੀ। ਇਹਨਾਂ ਦਾ ਫਿਲਮ ਸੀ ਇੱਕ ਧੂਲਕਾ ਸਕੂਲ ਫਿਲਮ ਦੇ ਵਿੱਚ, ਤੇਰੇ ਪਿਆਰ ਕਾ ਆਸਰਾ ਮੈਂ ਚਾਹਤਾ ਹੂੰ, ਪਪਾ ਚਾਹਤਾ ਹੂੰ, ਹਾਂਜੀ, ਲਤਾ ਮੰਗੇਸ਼ਕਰ ਦੇ ਨਾਲ ਗਾਇਆ ਹੋਇਆ ਸੀ। ਜਮਾਈ ਉਸ ਤੋਂ, ਹਾਂਜੀ, ਬਹੁਤ ਸ਼ਾਨਦਾਰ ਗੀਤ, ਅੱਜ ਤੱਕ ਵੀ ਇਹਨਾਂ ਦੇ ਗਾਣੇ ਹਿੱਟ ਨੇ। ਫਿਰ ਤੁਸੀਂ ਦੇਖੋ ਹਮਰਾਜ ਦਾ ਤੁਸੀਂ ਸੁਣਾਇਆ, ਹੋਰ ਬੜੀਆਂ ਹਿੰਦੀ ਫਿਲਮਾਂ ਦੇ ਵਿੱਚ ਗਾਣੇ ਸੀ। ਹਮਰਾਜ ਫਿਲਮ ਦੇ ਵਿੱਚ ਸੁਨੀਲ ਦੱਤ ਵਿੰਮੀ ਜਿਹੜੀ ਨਾਨਕ ਨਾਮ ਜਹਾਜ਼ ਦੇ ਵਿੱਚ ਵੀ ਹੁੰਦੀ ਹੈ, ਤੇ ਰਾਜਕੁਮਾਰ, ਇਹਨਾਂ ਤਿੰਨਾਂ ਦੀ ਇਹ ਫਿਲਮ ਸੀ ਰਾਜਕੁਮਾਰ ਦੀ ਵੀ। ਉਹਦਾ ਗਾਣਾ ਦੂਜਾ ਵੀ ਬਹੁਤ ਹਿੱਟ ਸੀਗਾ ਜੀ, ਕਿਸੀ ਪੱਥਰ ਕੀ ਮੂਰਤ ਕੋ ਹਮਨੇ ਤੋ ਖੁਦਾ ਜਾਣਾ, ਉਹ ਵੀ ਹਿੱਟ ਸੀ। ਤੀਸਰਾ ਬ੍ਰੇਕ ਲੈਣੀ ਪੈਣੀ ਹੈ ਤੁਹਾਡਾ, ਬਹੁਤ ਧੰਨਵਾਦ। ਬਾਕੀ ਆਪਾਂ ਕੱਲ੍ਹ ਗੱਲ ਕਰਨੀ ਪੈਣੀ, ਪ੍ਰੋਗਰਾਮ ਦਾ ਸਮਾਂ ਖਤਮ। ਮੈਨੂੰ ਆਗਿਆ ਦਿਓ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਪਾਣੇ ਸਰਬੱਤ ਦਾ ਭਲਾ।